कौमी इंसाफ मोर्चे के वलों 15 अगस्त का जिहड़ा दिन रोस मार्च वजो मनाया जा रहा है, सारियां ही तैयारियां मुकम्मल ने। इत्थों ही जिहड़ा कौमी इंसाफ मोर्चे तो ही रोस मार्च शुरू होगा, वो रूट की 5-6 दिन तो गल चल रही है, अज फाइनल हो जाएगा तो तकरीबन फाइनल है। असं नक्शा भेज देंगे जल्दी तो जल्दी। सारी संगत ने जिथों जिथों भी चल के आना वो कौमी इंसाफ मोर्चे के जिहड़े अड्डे ते पहुँचना, जिथे भी सड़कां गड्डियां कारां ट्रैक्टर मोटरसाइकिल ला लैन, जदों असीं तुरंगे इत्थों तो अगला जिहड़ा पड़ा उन्हां नूं दस दिता जाएगा। दूसरी बेनती यह है, अज पंजाब दे गवर्नर ने सानू सद्या सी प्रशासन दे सरू, ये पहली बारी होया है कि 7.5 महीने तकरीबन हो गए ने ते गवर्नर ने सद्या, वो भी 2-3 मिनट क्योंकि उहदी सेहत ठीक नहीं सी। उन्हें यह कहा कि मैं जिहड़े तुहाडियां सारियां मंगां वाकई जायज़ ने ते मैं रिकमेंड करके सरकारां नूं भेज दांगा। वो किद्दां भेजदा कदों भेजदा उत्ते निर्भर है, क्योंकि वो विश्वास दवाया गया भरोसा दिता गया, तो जिहड़े भरोसे ते विश्वास हुंदे तुहानूं पता किन्ने क चलदे ने। इस करके असी कोई मोर्चा नहीं चकना, कोई रूट जिहड़ा अपना रोस मार्च आ उह चेंज नहीं करना, तब्दील नहीं करना। पर उहदे वास्ते जिहड़ा गवर्नर ने सानूं भरोसा दिता सी इंतजार करांगे, वो की करदे ने अगे की सरकार नूं हदायतां जारी करदे ने। इस वास्ते तुहानूं विशेष तौर पर सद्या वा कि इह जिहड़ी कल नूं जिहड़ा प्रोग्राम हो रहा 10 बजे सवेरे, सारिया संगतां नूं बेनती है तुहाडे माध्यम थ्रू वो वध तो वध सारे इलाकियां चों सारिया पिंडां चों सारे नगरां चों हर घर चों घर तो घट एक बंदा ही रहे, एक तो वध घर च बंदा ना रहे। साडी तुहाडे माध्यम थ्रू पंजाब निवासियां नूं सिखां नूं गुरु नानक नाम देवां नूं सारिया नूं बेनती है कि कल दा दिन जो जिस दिन पंजाब की बर्बादी हुई है तो सिखा का उस दिन उजाड़ा होया, बहुत ही कीमती गुरद्वारे गुरद्वारा साहब छड़ के ननकाणा साहब पंजा साहब डेरा साहब करतारपुर साहब रूड़ी साहब जिहड़े साडे सैकड़े जानां नूं प्यारे जिहड़े सिख कौम के बानी गुरद्वारे सन जिथों सिख कौम की नींह रखी गई है, वो साडे छुट्टे इस दिन 15 अगस्त नूं ते साडियां बहुत ही कीमती जमीना छुट्टियां जिहदा दा उन्होंने 2-2, 4-4 आने मुल पा के सानू इत्थे बंजर जमीना दित्तियां अलाट कीतियां, असी वो आबाद कीतियां। उस समय की साडी 50 साल तो राजधानी रही लाहौर साडे को छुट्टी, साडियां लखां कीमती जाना गईयां सानू मिलिया वो इस दिन की 15 अगस्त 1947 नूं कि जरैम पेशा कौम है, इन्हां सख्ती नाल निपटना चाहिए। दूसरा सानू तोहफा मिलिया 1955 नूं उस प्रधानमंत्री ने नहरू ने जिन्हें वादे किए सन कि उत्तरी भारत में सिखा वास्ते यहोजा खिता होगा जिदे ये भी आज़ादी का आनंद माण सकणगे। वो आज़ादी का आनंद इदा सानू दिता उन्होंने 1955 श्री दरबार साहब अकाल तख्त साहब पर हमला किया, सैकड़े सिख सिंह शहीद किए। उस तो बाद जो पंजाबी सूबा चलिया लखां सिख जेलों में चले गए, तो सानू एक छोटी जी सूबी दिती जिहदे जिहड़ा साडा अद्धा पंजाब सी 17 कीमती जिले कीमती जमीना सी छड के असी इसे अपनी इस मुल्क नाल किस्मत अजमाई कीती, ते उदू बाद 66 विच 3 टुकड़े कर दित्ते हरियाणा। असी गलबात जी 2-3 मिनट विच की रख सकते, सारा उन्हां नूं पता है सरकार नूं कि असी की चाहुंदे आ। मंगा असी रखियां, मैमोरेंडम उहो ही पुराना दिता जिहड़ा साडा मैमोरेंडम बनिया, उन्होंने कहा कि असी सरकार तक तुहाडी पहुँचावांगे, हर हालत च असी कोशिश करांगे तुहाडियां मंगा पूरियां। कल दा रोड प्लान आ जी, जिहड़े 5 प्यारे जिहड़े सिंह साहिबान होणगे उह पूरी अगवाई करनगे, पिछे संत महापुरख जिहड़े उहनां दी गड्डी जाएगी, तो उस तों बाद जिहड़ी प्रबंधक कमेटी इत्थे दी उहदी गड्डी होवेगी। इह चंडीगढ़ वल नूं रवाना होवेगा, वो रूट मैप तुहानूं फिर मैं दुबारा बेनती करदा हजे तक फाइनल नहीं होया, 3-4 साडे को ऑप्शन ने, जदों फाइनल होया असीं तुहानूं शायद होर 10-15 मिनट वो मीटिंग चल रही, तदे साडे जिहड़े वकील साहब उत्थे बैठे ने 6-7 मीटिंगां हो चुकियां, वो हजे तक पूरा फाइनल नहीं होया। रोस मार्च असीं वच करना होना ही आ, वो रोड मैप जिहड़ा प्लैन आ वो मिल जाएगा, तो उदू बाद पिछे जिहड़े साडे पैदल आ गड्डियां
ਮੋਟਰਸਾਈਕਲ ਟਰੈਕਟਰ ਹੋ ਜਾਣਗੇ। ਪਹਿਲਾਂ ਮੁਹਾਲੀ ਦੇ ਵਿੱਚ ਵੀ ਜਿਸ ਤਰ੍ਹਾਂ ਪਹਿਲਾਂ ਇੱਕ ਵਾਰੀ ਕੱਢਿਆ ਸੀ ਮੁਹਾਲੀ ਦੇ ਵਿੱਚ ਦੀ ਹੋ ਕੇ ਚੰਡੀਗੜ੍ਹ ਨੂੰ ਪੂਛ ਕਰਨਾ ਜਾਂ ਇੱਥੋਂ ਸਿੱਧਾ ਹੀ ਜਿਹੜਾ ਪੁਰਾਣਾ ਰੂਟ ਉਹ ਸਿੱਧੇ ਜਾਣਾ? ਇਹ ਤੁਹਾਨੂੰ ਦੱਸ ਦਿੱਤਾ ਜਾਵੇਗਾ ਜੀ ਥੋੜੇ ਚਿਰ ਤੱਕ ਹੀ ਪਤਾ, ਜਦੋਂ ਪਤਾ ਲੱਗੇਗਾ ਉਦੋਂ ਤੁਹਾਨੂੰ ਸਾਰੀ ਪ੍ਰੈਸ ਨੂੰ ਰੂਟ ਮੈਪ ਭੇਜ ਦਿੱਤਾ। ਅਸਾਂ ਕਿ ਸਰਕਾਰ ਨਾਲ ਕੀ ਗੱਲ ਹੋਈ ਹੈ ਤੁਹਾਡੀ? ਸਰਕਾਰ ਵੀ ਕਹਿੰਦੀ, ਸਰਕਾਰ ਤਾਂ ਸਾਫ਼ ਤੌਰ ਤੇ ਕਹਿੰਦੀ ਕਿ ਨਾ ਕਰੋ ਤੁਸੀਂ ਇਹ। ਸਰਕਾਰ ਕਹਿੰਦੀ ਸੀ ਜੀ, ਸਾਰਾ ਕੁਝ ਕਹਿੰਦੀ ਸੀ ਪਹਿਲਾਂ, ਗਵਰਨਰ ਸਾਹਿਬ ਨੇ ਸਾਨੂੰ ਕੁਝ ਨਹੀਂ ਕਹਿ ਦੇ ਮੇਰੇ, ਸਰਕਾਰ ਕਹਿੰਦੀ ਤੁਹਾਨੂੰ ਕਰ ਨਹੀਂ ਦੇਣਾ। ਅਸੀਂ ਕਿਹਾ ਸਾਡਾ ਬੁਨਿਆਦੀ ਹੱਕ ਹੈ, ਸੰਵਿਧਾਨਕ ਹੱਕ ਆ, ਅਸੀਂ ਕਰਨਾ ਜੀ। ਇਸ ਕਰਕੇ ਹੁਣ ਉਹ ਇੱਥੋਂ ਤੱਕ ਹੋ ਗਿਆ ਵੀ ਤੁਸੀਂ ਕਰੋ, ਉਹ ਆਪਣੇ ਢੰਗ ਨਾਲ ਸਾਨੂੰ ਦੱਸ ਦਿਓ, ਕਹਿੰਦੇ ਮੋਹਾਲੀ 'ਚ ਕਰੋ, ਅਸੀਂ ਕਹਿੰਦੇ ਚੰਡੀਗੜ੍ਹ, ਅਸੀਂ ਜਾਣਾ। ਫਿਰ ਜਿੱਦਾਂ ਵੀ ਉਹਨਾਂ ਨਾਲ ਫੈਸਲਾ ਹੋਏਗਾ, ਅਸੀਂ ਕੋਈ ਕਲੈਸ਼ ਨਹੀਂ ਚਾਹੁੰਦੇ, ਅਸੀਂ ਲੋਕਾਂ ਨੂੰ ਕਿਸੇ ਤਰ੍ਹਾਂ ਵੀ ਪਰੇਸ਼ਾਨ ਨਹੀਂ ਕਰਨਾ। ਬੈਰੀਗੇਡ ਤੋੜਨ ਦਾ ਪਲਾਨ? ਅਸੀਂ ਕਿਸੇ ਕਦੀ ਨਹੀਂ ਬੈਰੀਗੇਡ ਤੋੜਨਾ ਜੀ, ਕੋਈ ਅਸੀਂ ਬੈਰੀਗੇਡ ਤੋੜਨ ਦੀ ਸਾਡੀ ਨੀਤੀ ਪੋਲਸੀ ਨਹੀਂ, ਅਸੀਂ ਸ਼ਾਂਤਮਈ ਢੰਗ ਨਾਲ ਜਬਰ ਦਾ ਮੁਕਾਬਲਾ ਅਸੀਂ ਸਬਰ ਨਾਲ ਦਵਾਂਗੇ। ਕਿਹੜੇ ਲੋਕਾਂ ਨਾਲ ਤੁਹਾਡਾ ਰਾਬਤਾ ਹੋਇਆ, ਕਿੰਨੇ ਕੁ ਲੋਕਾਂ ਦੇ ਪਹੁੰਚਣ ਦੀ ਉਮੀਦ ਹੈਗੀ ਹੈ? ਕਿਉਂਕਿ ਪਿਛਲੀ ਵਾਰ 26 ਜਨਵਰੀ ਨੂੰ ਜਦੋਂ ਪ੍ਰੋਗਰਾਮ ਕੀਤਾ ਸੀ ਤਾਂ ਉਹ ਗਿਣਤੀ ਜਿਹੜੀ ਸੀ ਉਹ ਮਾਇਨੇ ਬਹੁਤ ਅਲੱਗ ਸੀਗੇ ਉਸਦੇ, ਤਾਂ ਇਹ ਜਿਹੜਾ ਹੁਣ ਕੱਲ੍ਹ ਦਾ ਪ੍ਰੋਗਰਾਮ ਇਹਦੇ ਵਿੱਚ ਕਿੰਨੀ ਸੰਗਤ ਪਹੁੰਚਣ ਦੀ ਆਸ ਤੁਹਾਨੂੰ? ਦੇਖੋ ਸਾਨੂੰ ਤਾਂ ਬਹੁਤ, ਹਰ ਮਨੁੱਖ ਆਸ ਨਾਲ ਜੀਂਦਾ, ਸਾਨੂੰ ਤਾਂ ਬਹੁਤ ਇਕੱਤਰਤਾ ਹੋਣ ਦੀ ਆਸ ਹੈ। ਹਰ ਇਲਾਕੇ ਦੇ ਵਿੱਚ ਜਿੱਥੇ ਜਿੱਥੇ ਸੁਨੇਹਾ ਮਿਲਿਆ ਉੱਥੋਂ ਕਹਿ ਰਹੇ ਨੇ ਲੋਕ, ਬੱਸਾਂ ਵਿੱਚ, ਗੱਡੀਆਂ ਵਿੱਚ, ਟ੍ਰੇਨਾਂ ਵਿੱਚ, ਜਿੱਦਾਂ ਉਹਨਾਂ ਦਾ ਹੈਗਾ ਪ੍ਰਬੰਧ ਆ ਰਹੇ ਨੇ। ਤੁਸੀਂ ਜਦੋਂ ਇਹ ਭਾਰਤ ਦੇਸ਼ ਆਜ਼ਾਦ ਹੋਇਆ ਉਸ 'ਚ ਸਿੱਖਾਂ ਦੀ ਬਹੁਤ ਵੱਡੀਆਂ ਕੁਰਬਾਨੀਆਂ ਹੋਈਆਂ, ਸਿੱਖਾਂ ਦਾ ਹੀ ਨੁਕਸਾਨ ਹੋਇਆ ਉਸ 'ਚ, ਪਰੰਤੂ ਇਹ ਸਰਕਾਰਾਂ ਜਿੱਥੇ ਸਾਨੂੰ ਇਨਸਾਫ ਦੇਣ ਨੂੰ ਤਿਆਰ ਨਹੀਂ, ਉੱਥੇ ਜਿਹੜੀ ਅਦਾਲਤਾਂ, ਨਿਆਂਪਾਲਿਕਾ, ਉਹ ਵੀ ਸਾਡੇ ਨਾਲ ਪੱਖਪਾਤ ਕਰ ਰਹੀ ਹੈ। ਕਿਉਂਕਿ ਸਾਡੇ ਬੰਦੀ ਸਿੰਘ ਜਿਹੜੀ ਸਜ਼ਾਵਾਂ ਵੀ ਪੂਰੀਆਂ ਕਰ ਚੁੱਕੇ, ਉਹਨਾਂ ਦੀ ਰਿਹਾਈਆਂ ਨਹੀਂ ਕਰ ਰਹੀਆਂ, ਗੁਰੂ ਗ੍ਰੰਥ ਸਾਹਿਬ ਦੀ ਹੋਈਆਂ ਬੇਅਬਦੀਆਂ ਦਾ ਇਨਸਾਫ ਨਹੀਂ ਦੇ ਰਹੀਆਂ, ਅਤੇ ਬਹਿਬਲ ਕਲਾਂ ਵਿੱਚ ਜਿਹੜੇ ਸ਼ਾਂਤਮਈ ਧਰਨਾ ਦੇ ਰਹੇ ਸੀ ਗੁਰੂ ਸਾਹਿਬ ਦੀ ਬੇਅਬਦੀ ਦੇ ਖਿਲਾਫ਼, ਉਹਨਾਂ 'ਤੇ ਗੋਲੀਆਂ ਚਲਾ ਕੇ ਦੋ ਸਿੰਘਾਂ ਨੂੰ ਸ਼ਹੀਦ ਕੀਤਾ ਗਿਆ, ਉਹਨਾਂ ਦਾ ਅੱਜ ਤੱਕ ਸਰਕਾਰਾਂ ਨੇ ਇਨਸਾਫ ਨਹੀਂ ਦਿੱਤਾ। ਸੋ 7.5 ਮਹੀਨੇ ਤਕਰੀਬਨ ਬੀਤ ਚੁੱਕੇ ਇਸ ਕੌਮੀ ਇਨਸਾਫ ਮੋਰਚੇ ਨੂੰ ਲੱਗੇ ਨੂੰ, ਪਰੰਤੂ ਸਰਕਾਰਾਂ ਗੱਲ ਕਰਨ ਨੂੰ ਵੀ ਤਿਆਰ ਨਹੀਂ। ਸੋ ਅਸੀਂ ਇਸ ਕਰਕੇ ਇਹ ਪ੍ਰੋਗਰਾਮ ਲੀਕਿਆ ਕਿ ਜਿਹੜੀ ਸਰਕਾਰਾਂ ਸਾਨੂੰ ਇਨਸਾਫ ਨਹੀਂ ਦੇ ਰਹੀਆਂ, ਜਿਹੜੀ ਆਜ਼ਾਦੀ ਦਾ ਸਾਨੂੰ ਬਰਾਬਰਤਾ ਦਾ ਹੱਕ ਨਹੀਂ ਮਿਲਿਆ, ਉਸ ਆਜ਼ਾਦੀ ਨੂੰ ਅਸੀਂ ਕਾਲੇ ਦਿਨ ਵਜੋਂ ਮਨਾਉਣਾ। ਇਸ ਕਰਕੇ ਅਸੀਂ ਇੱਕ ਰੋਸ ਮਾਰਚ ਕੱਢਣਾ ਜਿਸ 'ਚ ਬਹੁਤ ਵੱਡੀ ਗਿਣਤੀ ਵਿੱਚ ਸੰਗਤਾਂ ਸ਼ਾਮਿਲ ਹੋ ਰਹੀਆਂ, ਕਿਉਂਕਿ ਇਹ ਪਹਿਲੀ ਵਾਰ ਹੋਇਆ ਜਦੋਂ ਕੌਮੀ ਇਨਸਾਫ ਮੋਰਚੇ ਦੇ ਸਮਰਥਨ 'ਚ ਸੰਤ ਸਮਾਜ ਵੱਡੀ ਪੱਧਰ 'ਤੇ ਪਹੁੰਚਿਆ। ਸੋ ਹਰ ਇੱਕ ਨਿਆਂ ਪਸੰਦ ਜਥੇਬੰਦੀ, ਕਿਸਾਨ ਜਥੇਬੰਦੀਆਂ, ਧਾਰਮਿਕ ਜਥੇਬੰਦੀਆਂ ਅਤੇ ਸਿਆਸੀ ਜਥੇਬੰਦੀਆਂ ਉਹ ਇੱਥੇ ਪਹੁੰਚ ਰਹੀਆਂ। ਸੋ ਸਾਡੀ ਕੌਮੀ ਇਨਸਾਫ ਮੋਰਚੇ ਦੀ ਤਾਲਮੇਲ ਕਮੇਟੀ ਵੱਲੋਂ ਅਪੀਲ ਹੈ ਕਿ ਜਿਹੜਾ 26 ਜਨਵਰੀ ਦਾ ਅਸੀਂ ਇੱਕ ਰੋਸ ਮਾਰਚ ਕੱਢਿਆ ਸੀ, ਨੌਜਵਾਨਾਂ ਦੀ ਉਸ 'ਚ ਬਹੁਤ ਵੱਡੀ ਸ਼ਮੂਲੀਅਤ ਸੀ। ਸੋ ਕੱਲ੍ਹ ਨੂੰ 15 ਅਗਸਤ ਨੂੰ ਵੀ ਨੌਜਵਾਨ ਬਹੁਤ ਵੱਡੀ ਪੱਧਰ 'ਤੇ ਇਸ ਮਾਰਚ ਦੀ ਅਗਵਾਈ ਕਰਨਗੇ। ਸੋ ਮੇਰੀ ਉਹਨਾਂ ਨੂੰ ਅਪੀਲ ਹੈ ਕਿ ਅਸੀਂ ਜਾਬਤੇ ਰਹਿ ਕੇ ਸ਼ਾਂਤਮਈ ਆਪਣੇ ਰੋਸ ਦਾ ਪ੍ਰਗਟਾਵਾ ਕਰਨਾ, ਜਿੱਥੇ ਵੀ ਸਾਨੂੰ ਪ੍ਰਸ਼ਾਸਨ ਰੋਕਦਾ ਉੱਥੇ ਰੋਕ ਕੇ ਅਸੀਂ ਆਪਣੇ ਜਿਹੜੇ ਹੱਕਾਂ ਦੀ ਗੱਲ ਕਰਨੀ ਹੈ। ਸੋ ਇਸ ਕਰਕੇ ਨੌਜਵਾਨਾਂ ਨੂੰ ਅਪੀਲ ਹੈ ਵੀ ਸ਼ਾਂਤਮਈ ਰਹਿ ਕੇ ਅਸੀਂ ਉਹ ਰੋਸ ਗੱਲ ਦੇਖੋ ਜਿੱਦਣ ਤੋਂ ਅਸੀਂ ਮੋਰਚਾ ਲਾਇਆ ਹੈ 9 ਬੰਦੀ ਸਿੰਘ ਹੈ ਜਿਹਨਾਂ ਦੀ ਅਸੀਂ ਜਿਹੜੇ ਤਕਰੀਬਨ 28, 30 ਅਤੇ 32 ਸਾਲ ਹੋ ਗਏ ਸਜ਼ਾਵਾਂ, ਜਿਹੜੀ ਕੋਰਟ ਵੱਲੋਂ ਉਮਰ ਕੈਦ ਮਿਲੀ ਸੀ 12-13 ਸਾਲ ਬਣਦੀ ਹੈ, ਪਰੰਤੂ ਉਹ 28, 30, 32 ਸਾਲ ਕਰ ਚੁੱਕੇ। ਅਸੀਂ ਉਹਨਾਂ ਬੰਦੀ ਸਿੰਘਾਂ ਦੀ ਰਿਹਾਈ ਮੰਗ ਰਹੇ ਹਾਂ। ਸੋ ਅੱਜ ਵੀ ਸਾਡੀ ਗਵਰਨਰ ਨਾਲ ਇੱਕ ਮੀਟਿੰਗ ਹੋਈ ਸੀ ਜਿਸ 'ਚ UT ਦਾ DGP ਸ਼ਾਮਿਲ ਸੀ। ਅਸੀਂ ਗਵਰਨਰ ਸਾਹਿਬ ਨੂੰ ਯਾਦ ਕਰਾਇਆ ਸੀ ਕਿ 11 ਜਨਵਰੀ 2022 ਨੂੰ ਜਦੋਂ ਇੱਕ ਰੋਸ ਮਾਰਚ ਅਸੀਂ ਫਤਿਹਗੜ੍ਹ ਤੋਂ ਸਾਹਿਬ ਤੋਂ ਲੈ ਕੇ ਇੱਥੇ ਪਹੁੰਚੇ ਸੀ, ਉਹਨਾਂ ਨਾਲ ਮੀਟਿੰਗ ਹੋਈ ਸੀ। ਉਹਨਾਂ ਨੇ ਉਸ ਦਿਨ ਵੀ ਸਾਨੂੰ ਵਿਸ਼ਵਾਸ ਦਵਾਇਆ ਸੀ ਕਿ ਜਿਨ੍ਹਾਂ ਦੀ 25 ਸਾਲ ਤੋਂ ਉੱਪਰ ਕਸਟਡੀ ਬਣ ਗਈ ਮੈਂ ਉਹਨਾਂ ਦੀ ਰਿਹਾਈ ਕਰਾਵਾਂਗਾ, ਪਰੰਤੂ ਜਦੋਂ ਦੁਬਾਰੇ 16 ਅਪ੍ਰੈਲ 2022 ਨੂੰ ਤਕਰੀਬਨ 3 ਮਹੀਨੇ 5 ਦਿਨ ਬਾਅਦ ਦੁਬਾਰੇ ਉਸੇ ਗਵਰਨਰ ਸਾਹਿਬ ਨਾਲ ਮੀਟਿੰਗ ਹੋਈ, ਉਹ ਮੁੱਕਰ ਚੁੱਕਿਆ ਸੀ ਆਪਣੇ ਕੀਤੇ ਹੋਏ ਵਾਅਦੇ 'ਤੇ। ਸੋ ਅੱਜ ਅਸੀਂ ਉਹਨੂੰ ਵਾਅਦਾ ਯਾਦ ਕਰਾਇਆ ਕਿ ਗਵਰਨਰ ਸਾਹਿਬ ਤੁਸੀਂ 11 ਜਨਵਰੀ ਨੂੰ ਵੀ ਇੱਕ ਬੰਦੀ ਸਿੰਘਾਂ ਦੀ ਰਿਹਾਈ ਦਾ ਸਾਡੇ ਨਾਲ ਵਾਅਦਾ ਕੀਤਾ ਸੀ। ਉਹਨੇ ਬੜਾ ਅਫਸੋਸ ਪ੍ਰਗਟ ਕੀਤਾ ਕਿ ਮੇਰੇ ਅਧਿਕਾਰ ਖੇਤਰ ਤੋਂ ਬਾਹਰ ਸੀ, ਹੁਣ ਅੱਜ ਉਹਨੇ ਵਿਸ਼ਵਾਸ ਦਵਾਇਆ ਕਿ ਮੈਂ ਇਸ ਦੀ ਸਿਫਾਰਸ਼ ਕਰਕੇ ਮੈਂ ਹੋਮ ਸੈਕਟਰੀ ਨੂੰ ਭੇਜਾਂਗਾ ਅਤੇ ਉੱਪਰ ਭੇਜਾਂਗਾ। ਸੋ ਉਹਨਾਂ ਨੇ ਕਿਹਾ ਵੀ ਇਸ 'ਤੇ ਜਲਦੀ 10 ਦਿਨਾਂ ਦਾ ਮੈਨੂੰ ਸਮਾਂ ਦਿਓ, ਉਹਨਾਂ ਨੇ 10 ਦਿਨਾਂ ਦਾ ਸਮਾਂ ਮੰਗਿਆ ਕਿ ਇਸ 'ਤੇ ਕਾਰਵਾਈ ਸ਼ੁਰੂ ਹੋ ਜੀ। ਬੀਤੇ ਦਿਨੀ ਹਰਦੀਪ ਸਿੰਘ ਵੈਦਵਾਨ ਉਹਨਾਂ ਦੇ ਘਰੇ ਪੁਲਿਸ ਨੇ ਰੇਡ ਮਾਰੀ ਸੀਗੀ, ਹੋਰ ਵੀ ਕਈ ਜਿਹੜੇ ਚਿੰਤਕ ਨੇ ਮੋਰਚੇ ਨੂੰ ਲੈ ਕੇ ਉਹਨਾਂ ਦੇ ਘਰੇ ਵੀ ਕਹਿੰਦੇ ਪੁਲਿਸ ਗਈ ਹੈ,
ਲੱਗਦਾ ਪੁਲਿਸ ਉਹਨਾਂ ਦੇ ਘਰੇ ਪਹੁੰਚ ਜਾ ਜੇ ਕਾਰਨ ਕੀ ਮੰਨਦੇ ਹੋ ਕਿ ਅਜਿਹਾ ਕੀ ਕੀਤਾ ਜਾਣਾ 15 ਕਰ ਦੇਖੋ ਇਹ ਗਲਤ ਹੈ ਜੇ ਕਿਸੇ ਦੇ ਘਰ ਤੇ ਪੁਲਿਸ ਨੇ ਰੇਡ ਕਰਨੀ ਕਿਉਂਕਿ ਉਹਨਾਂ ਦਾ ਇਹ ਹੱਕ ਹੈ ਸ਼ਾਂਤਮਈ ਰਹਿ ਕੇ ਰੋਸ ਪ੍ਰਗਟ ਕਰਨਾ ਆ ਉਹ ਕੌਮੀ ਇਨਸਾਫ ਮੋਰਚੇ ਨਾਲ ਜਿਸ ਦਿਨ ਤੋਂ ਮੋਰਚਾ ਲੱਗਿਆ ਹਰਜੀਤ ਸਿੰਘ ਜੁੜਿਆ ਵਾ ਸੋ ਇਸ ਤਰ੍ਹਾਂ ਦੀ ਕਾਰਵਾਈਆਂ ਕਰਕੇ ਪੁਲਿਸ ਨੂੰ ਨਹੀਂ ਕਰਨੀਆਂ ਚਾਹੀਦੀਆਂ ਕਿਉਂਕਿ ਉਹ ਆਪਣੀ ਹੱਕੀ ਮੰਗਾਂ ਨੂੰ ਹੀ ਇਸ ਜਿਹੜਾ ਮੋਰਚਾ ਉਸ ਨੂੰ ਸਪੋਰਟ ਦੇ ਰਹੇ ਹਾਂ ਸੋ ਅਸੀਂ ਜਿਹੜਾ ਇਹ ਪ੍ਰਸ਼ਾਸਨ ਸਲੀਮ ਖਾਨ ਮੁਲਤਾਨੀ ਜੀ +91 95097 36931 100% ਗਰੰਟੀ ਸ਼ੁਦਾ ਸਮੱਸਿਆ ਹੱਲ ਵਸ਼ੀਕਰਨ ਦੇ ਮਾਸਟਰ ਕਿੰਗ ਸਮੱਸਿਆ ਬਣ ਸਕਦੀ ਹੈ ਜੀਵਨ ਭਰ ਦਾ ਰੋਣਾ ਸਪੈਸ਼ਲਿਸਟ ਵਸ਼ੀਕਰਨ ਮੁਠਕਰਨੀ ਲਵ ਮੈਰਿਜ ਅਤੇ ਕੋਰਟ ਕੇਸ ਇੱਕ ਫੋਨ ਤੁਹਾਡੀ ਜ਼ਿੰਦਗੀ ਬਦਲ ਸਕਦਾ ਹੈ ਕਾਲ ਨਾਓ +91 95097 36931 ਵਸ਼ੀਕਰਨ ਮੁਠਕਰਨੀ ਅਤੇ ਲਵ ਮੈਰਿਜ ਦੇ ਮਾਸਟਰ ਕਿੰਗ ਸਲੀਮ ਖਾਨ ਮੁਲਤਾਨੀ ਜੀ ਅਧਿਆਤਮਕ ਗਿਆਨ ਦੇ ਮਾਹਿਰ ਸਾਡਾ ਕੰਮ ਹੀ ਹੈ ਸਾਡਾ ਚੈਲੰਜ ਵਸ਼ੀਕਰਨ ਕਰਵਾਓ ਮਨ ਚਾਹਾ ਪਿਆਰ ਪਾਓ 24 ਘੰਟੇ ਤੁਹਾਡੀ ਸੇਵਾ ਦੇ ਵਿੱਚ ਹਾਜ਼ਰ ਕਾਲੇ ਇਲਮ ਦੀ ਘਾਟ ਸਾਡੇ ਕੋਲ ਲਵ ਮੈਰਿਜ ਘਰ ਕਲੇਸ਼ ਕਾਰੋਬਾਰ ਘਰ ਸ਼ਾਂਤੀ ਨੌਕਰੀ ਸੌਤਨ ਦੁਸ਼ਮਣ ਤੋਂ ਛੁਟਕਾਰਾ ਵਿਦੇਸ਼ ਯਾਤਰਾ ਚ ਰੁਕਾਵਟ ਹਰ ਕੰਮ ਗਰੰਟੀ ਨਾਲ ਕੀਤਾ ਜਾਂਦਾ ਹੈ ਸਿਰਫ 5 ਘੰਟਿਆਂ ਵਿੱਚ ਪਾਓ ਹਰ ਸਮੱਸਿਆ ਦਾ ਸਮਾਧਾਨ